ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਘੈਂਟ ਨਿਊਜ਼ ਲੈ ਕੇ ਆਏ ਤੁਹਾਡੇ ਲਈ। ਮੈਕਸੀਮਮ ਸਟੂਡੈਂਟਸ ਦੀ ਕੁਐਰੀ ਇਹ ਹੁੰਦੀ ਹੈ ਕਿ ਸਰ, ਆਉਣ ਵਾਲੇ ਟਾਈਮ 'ਚ ਕਿਹੜੀਆਂ ਕਿਹੜੀਆਂ ਵੈਕੈਂਸੀਜ਼ ਆਉਣਗੀਆਂ, ਕਦੋਂ ਪੇਪਰ ਆਉਣਗੇ, ਕਦੋਂ ਨਹੀਂ ਆਉਣਗੇ। ਸਭ ਤੋਂ ਜ਼ਿਆਦਾ ਇੱਕ ਕਾਮਨ ਕੁਐਸਚਨ ਜੋ ਪੁੱਛਿਆ ਜਾਂਦਾ ਮੇਰੇ ਤੋਂ, ਉਹ ਕੀ ਹੈ ਕਿ ਸਰ ਪਟਵਾਰੀ ਕਦੋਂ ਆਊਗਾ, 586 ਪੋਸਟਾਂ ਨੇ, 676 ਪੋਸਟਾਂ ਨੇ, 600 ਪੋਸਟਾਂ ਨੇ, ਕਿੰਨੀਆਂ ਨੇ। ਸੋ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ, ਇੱਕ ਇੰਟਰਨਲ ਨਿਊਜ਼ ਤੋਂ ਕਨਫਰਮ ਹੋ ਗਿਆ ਜੀ, ਨਾ ਤਾਂ 586 ਨੇ, ਨਾ 600 ਨੇ, ਨਾ 676 ਨੇ, ਟੋਟਲ 1000 ਪੋਸਟਾਂ ਨੇ। ਸੋ ਇਹ ਬਹੁਤ ਹੀ ਘੈਂਟ ਨਿਊਜ਼ ਹੈ, ਔਸਮ ਨਿਊਜ਼ ਹੈ ਤੁਹਾਡੇ ਸਭ ਦੇ ਲਈ, ਇੱਕ ਤੋਹਫਾ ਪੰਜਾਬ ਸਰਕਾਰ ਵੱਲੋਂ। ਔਫੀਸ਼ੀਅਲ ਨੋਟੀਫਿਕੇਸ਼ਨ ਤੁਹਾਨੂੰ ਜਲਦ ਹੀ ਦੇਖਣ ਨੂੰ ਮਿਲੇਗਾ। ਲੇਕਿਨ ਮਤਲਬ ਮੈਂ ਸੋਚ ਰਿਹਾ ਸੀ ਯਾਰ ਕਿ ਮੈਕਸੀਮਮ ਇੰਨੀਆਂ 700 ਵੈਕੈਂਸੀਜ਼ ਤੱਕ ਚੱਲਣੀਆਂ, ਲੇਕਿਨ 1000 ਵੈਕੈਂਸੀ ਮੁੜ ਆਉਣੀ ਬਹੁਤ ਵਧੀਆ ਗੱਲ ਹੈ, ਗੋਲਡਨ ਓਪਰਚੁਨਿਟੀ। ਮੈਂ ਦੁਬਾਰਾ ਕਹਿ ਰਿਹਾ, ਸਟੂਡੈਂਟਸ ਨੂੰ 2021 ਦੇ ਵਿੱਚ ਮੈਨੂੰ ਜਿਹੜੀ ਜ਼ਿਆਦਾ 1152 ਪੋਸਟ ਆਈਆਂ ਸੀ, 2023 ਦੇ ਵਿੱਚ 700 ਪੋਸਟ ਆਈਆਂ ਸੀ, ਲੇਕਿਨ ਹੁਣ ਫਿਰ 1000 ਪੋਸਟ ਦੀ ਗੱਲ ਹੋ ਰਹੀ ਹੈ, ਜਿਹਦੀ ਕਿ ਕੱਟ ਆਫ ਜਿੰਨੀ ਜ਼ਿਆਦਾ ਵੈਕੈਂਸੀ ਹੋਊਗੀ, ਕੱਟ ਆਫ ਘੱਟ ਜਾਊਗੀ ਜੀ। ਸੋ ਸਟੂਡੈਂਟਸ ਅਗਰ ਬਹੁਤ ਸਹੀ ਤਰੀਕੇ ਨਾਲ ਹੁਣੀ ਤੋਂ ਆਪਣੀ ਤਿਆਰੀ ਸ਼ੁਰੂ ਕਰਨਗੇ, 2021 ਤੁਹਾਨੂੰ ਪਤਾ ਕਿ ਤੁਸੀਂ PYQs ਦੇਖੋਗੇ, PYQs ਨੂੰ ਸਮਝੋਗੇ, ਉਸ ਤਰੀਕੇ ਨਾਲ ਆਪਣੀ ਤਿਆਰੀ ਨੂੰ ਚੈਨਲਾਈਜ਼ ਕਰੋਗੇ, ਉਹੀ ਡਾਇਰੈਕਸ਼ਨ 'ਚ ਚੱਲੋਗੇ, ਚਾਰ ਪੇਪਰ ਫੜ ਕੇ ਨਹੀਂ ਚੱਲੋਗੇ ਵੀ ਮੈਂ ਇਹ ਵੀ ਕਰਨਾ, ਇਹ ਵੀ ਕਰਨਾ, ਇਹ ਵੀ ਕਰਨਾ, ਇਹ ਵੀ ਕਰਨਾ, ਫਿਰ ਨਹੀਂ ਗੱਲ ਆਉਂਦੀ। ਇੱਕ ਪੇਪਰ ਨੂੰ ਫੜ ਕੇ ਚੱਲੋ, ਉਹਦੇ ਪਿੱਛੇ ਪੈ ਜਾਓ, ਫਿਰ ਗੱਲ ਬਣੂਗੀ। ਅੱਜ ਤੋਂ ਹੀ ਪਿੱਛੇ ਪੈ ਜਾਓ, ਅੱਜ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰੋ, ਨੋਟੀਫਿਕੇਸ਼ਨ ਦਾ ਵੇਟ ਨਾ ਕਰੋ, ਪੇਪਰ ਦੀ ਡੇਟ ਨਾ ਵੇਟ ਕਰੋ, ਕੁਛ ਨਾ ਵੇਟ ਕਰੋ। ਕਿੱਥੋਂ ਪਤਾ ਲੱਗੂ ਕਿ ਮੈਂ ਤਿਆਰੀ ਕਰਨੀ ਹੈ, ਕੀ ਤਿਆਰੀ ਕਰਨੀ ਹੈ। ਪੁਰਾਣੇ ਪੇਪਰ ਦੇਖੋ, PYQs ਦੇਖੋ, 2021 ਦੇ ਵਿੱਚ ਮੈਨੂੰ ਹਜੇ ਵੀ ਜ਼ਿਆਦਾ ਪਟਵਾਰੀ ਦੇ ਵਿੱਚ 26-22 ਕੁਸ਼ਚਨ ਰਿਪੀਟ, ਰਕਮਾਂ ਵੀ ਸੇਮ ਰਿਪੀਟ ਹੋ ਗਈਆਂ। ਤੁਸੀਂ ਦੇਖੋ, ਸਟੂਡੈਂਟਸ ਨੇ ਮੈਥ ਦੇ ਕੁਸ਼ਚਨ ਕਹਿੰਦੇ ਐਂ ਰਿਪੀਟ ਹੋ ਗਏ ਵੀ ਸਾਨੂੰ ਸੋਲਵ ਕਰਨ ਦੀ ਵੀ ਲੋੜ ਨਹੀਂ ਪਈ, ਸਿੱਧਾ ਡਾਇਰੈਕਟ ਆਨਸਰ ਲਾਏ। ਸੋ ਉਹ ਸਟੂਡੈਂਟ ਨੂੰ ਤਾਂ ਅੱਜ ਮਿਲੂਗਾ ਹੀ ਮਿਲੂਗਾ, ਤੁਸੀਂ ਉਹਨੂੰ ਕਿਵੇਂ ਬੀਟ ਕਰ ਦੋਗੇ। ਸੋ PYQs ਨੂੰ ਜ਼ਰੂਰ ਦੇਖੋ, ਅੱਜ ਤੋਂ ਹੀ ਦੇਖਣਾ ਸ਼ੁਰੂ ਕਰੋ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਵੀ ਕਿਹੋ ਜਿਹੀ ਤਿਆਰੀ ਕਰਨੀ, ਕਿਹੋ ਜਿਹੀ ਨਹੀਂ ਕਰਨੀ। ਉਹ ਸਟੂਡੈਂਟ ਨੇ ਤੁਰਿਆ ਫਿਰਦਾ, ਉਹ ਟੀਚਰ ਤੋਂ ਤਿਆਰੀ ਕਰ ਰਿਹਾ, ਉਹ ਟੀਚਰ ਨੇ ਕਦੇ ਪੰਜਾਬ ਦਾ ਕਰਾਇਆ ਨਹੀਂ, ਹੈ ਨਾ। ਆਪਣੀ ਸਮਾਰਟ ਵਿਜ਼ਨ ਨੂੰ ਯੂਜ਼ ਕਰੋ ਵੀ ਜਿਹੜਾ ਟੀਚਰ ਪੰਜਾਬ ਦੇ ਲਈ ਐਫਰਟ ਕਰ ਰਿਹਾ, ਉਹਨੂੰ ਉਹਦੇ ਨਾਲ ਜੁੜੋ, ਉਹਦੇ ਨਾਲ ਤਿਆਰੀ ਕਰੋ, ਤੁਹਾਨੂੰ ਵਿੱਚ ਬਹੁਤ ਬੈਨੀਫਿਟ ਮਿਲੇਗਾ। ਆਪਣੀ ਤਿਆਰੀ ਅੱਜ ਤੋਂ ਹੀ ਸ਼ੁਰੂ ਕਰੋ, 1000 ਵੈਕੈਂਸੀ ਕਨਫਰਮ ਹੋ ਗਈ ਹੈ ਜੀ, ਨੋਟੀਫਿਕੇਸ਼ਨ ਤੁਹਾਨੂੰ ਜਲਦ ਦੇਖਣ ਨੂੰ ਮਿਲ ਜਾਏਗਾ। ਥੈਂਕ ਯੂ।